ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸਾਈ ਸਾਹਿਰ ਰੰਗਪੁਰੀ ਸਾਹਿਬ ਦੇ ਕੋਲੋਂ ਮਾਜ਼ਰਤ ਦੇ ਨਾਲ ਹੈਗੇ ਦਲ ਪੇਸ਼ ਕਰਾਂਦਾ ਤੁਹਾਡਾ ਨੌਕਰ ਸ਼ਾਦਰੋਂ ਦਾ ਰਿਹਾਇਸ਼ੀ ਮੁਹੰਮਦ ਮੁਤੀਉਲ ਲੁੰਡ ਤੇ ਇਵੇਂ ਨਿੱਕੀ ਜੀ ਦਾਤ ਰਸੋ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਸੋ ਗਜ਼ਲ ਅੱਛੀ ਲੱਗੇ ਤਾਂ। ਅੱਛਾ ਗਜ਼ਲ ਇਹ ਸੀ ਇੱਕ ਨੇ ਬੈਠਾ ਹਮ ਫੋਨ ਮੇਰੇ ਹੱਥੇ ਹੈ ਫੇਸਬੁੱਕ ਖੁੱਲ੍ਹੀ ਹੈ ਟੱਲੀ ਦਾ ਹਾਲਾਤ ਹੈ ਖੋਲ੍ਹ ਕੇ ਜੋ ਡਿੱਠਾ ਹੈ ਮੂੰਹ ਜਿਹਦੇ ਮੈਸੇਂਜਰ ਵਿੱਚ ਨਿੱਕਾ ਜਿਹਾ ਮੈਸੇਜ ਹੈ ਨੰਬਰ ਤਾਂ ਦਿਓ ਆ। ਇੱਕ ਨੇ ਬੈਠਾ ਹਮ ਫੋਨ ਮੇਰੇ ਹੱਥੇ ਹੈ ਫੇਸਬੁੱਕ ਖੁੱਲ੍ਹੀ ਹੈ ਟੱਲੀ ਦਾ ਹਾਲਾਤ ਹੈ ਖੋਲ੍ਹ ਕੇ ਜੋ ਡਿੱਠਾ ਹੈ ਮੂੰਹ ਜਿਹਦੇ ਮੈਸੇਂਜਰ ਤੇ ਨਿੱਕਾ ਜਿਹਾ ਮੈਸੇਜ ਹੈ ਨੰਬਰ ਤਾਂ ਦਿਓ ਆ। ਮੈਂ ਨਹੀਂ ਪੁੱਛਿਆ ਕੌਣ ਹੋ ਨੰਬਰ ਮੈਂ ਦਿੱਤਾ ਚਾਹ ਸ਼ਾਮ ਵੇਲੇ ਫੋਨ ਹੈ ਮਲੂਕ ਜੈ ਅਲਾਚ ਹੌਲੇ ਜੇ ਪੁੱਛਿਆਸ ਡੇਰੇਵਾਲ ਸਾਹਿਬ ਮੂੰਝ ਮਰ ਗਈ ਤੂੰ ਅਲਾ ਕੋ ਬਚਾ ਕੇ ਮੈਂ ਵੀ ਦਸਾਇਆ ਹੈ ਜੀ ਜਿਆ ਜੀ ਉਹ ਹੱਸ ਕੇ ਦਸਾਇਆ ਹੈ ਇਹ ਮੇਰਾ ਨਾਂ ਹੈ ਇਹ ਮੇਰਾ ਸ਼ਹਿਰ ਹੈ ਪੜ੍ਹਾਈ ਹੈ ਲਾਹੌਰ 'ਚ ਬਤ ਮੈਂ ਤੋ ਪੁੱਛਿਆ ਇਸ ਆਪਣੇ ਵਸੇ ਵਿੱਚ ਢੇਰ ਡੇਰੇਵਾਲ ਹਨ ਤੁਸਾਂ ਕਿਹੜੇ ਦੇਰੇ ਨਾਲ ਨਾਂ ਨਾਲ ਲਾਇਆ ਹੈ ਮੈਂ ਉਹ ਡੇਰੇਵਾਲ ਹਾਂ ਪੰਜਾਬ ਵਾਲੇ ਸਾਕੂ ਬਲੋਚ ਸਮਝਦਨ ਅਤੇ ਘਰ ਮੈਨੂੰ ਜੇਰੇ ਵੇਲੇ ਬਲੋਚ ਸਾਕੂ ਤੁਹਾਡੇ ਲੂੰ ਬਲੋਚ ਨਹੀਂ ਜਾਣਦੇ ਖੇਲ ਕੇ ਦਸਾਇਆ ਇਸ ਸ਼ਹਿਰੀ ਮੇਰੇ ਕੋ ਬਾਂਧੀ ਹੈ ਤੂੰ ਤੱਕ ਮੁੱਧ ਤੂੰ ਫਾਲੂ ਪੇ ਕਰਦੀਆਂ ਖਿਲ ਕੇ ਦਸਾਇਆ ਸ਼ਾਇਰੀ ਮੇਰੇ ਕੋ ਬਾਂਧੀ ਹੈ ਤੂੰ ਤੱਕ ਮੁੱਧ ਤੂੰ ਫਾਲੋ ਪੇ ਕਰਦੀਆਂ ਝੂਮਰ ਵਾਲਾ ਸ਼ਾਇਰ ਆ ਸ਼ੇਰ ਤੇਰੇ ਚੰਗੇ ਹਨ ਚੱਪੜੀ ਦੀ ਚੱਸ 'ਚ ਦੋਲੀ ਤੇਰਾ ਸੋਹਣਾ ਹੈ ਝੂਮਰ ਵਾਲਾ ਸ਼ਾਇਰ ਆ ਸ਼ੇਰ ਤੇਰੇ ਚੰਗੇ ਹਨ ਚੱਪੜੀ ਦੀ ਚੱਸ 'ਚ ਦੋਲੀ ਤੇਰਾ ਸੋਹਣਾ ਹੈ ਨੂਰ ਪੀਰ ਵੇਲ ਤੇਰਾ ਨਜ਼ਮਾਂ ਕੋ ਦੇਦੀਆਂ ਗਜ਼ਲਾਂ ਦੇ ਵਿੱਚ ਮੇਰਾ ਹਾਂ ਛਿੱਕ ਗਿੰਦਾ ਹੈ ਮੈਂ ਆਖੇ ਜਿਵੇਂ ਪਈ ਸ਼ੁਕਰੀਆ ਸ਼ੁਕਰੀਆ ਮੈਂ ਆਖੇ ਜਿਵੇਂ ਪਈ ਸ਼ੁਕਰੀਆ ਸ਼ੁਕਰੀਆ ਕੱਚੀ ਪੱਕੀ ਸ਼ਾਇਰੀ ਦਾ ਮਾਣ ਤੈਂ ਵਧਾਇਆ ਹੈ ਕੁਝ ਦੇ ਵੱਧ ਤੂੰ ਫੋਨ ਅੰਦਰ ਰਹਿ ਗਏ ਉਹਦੀ ਹਰ ਫੋਨ ਤੇ ਇਹ ਗਾਲ ਆਉਂਦੀ ਹੈ ਸ਼ੇਰ ਤੇਰੇ ਸੋਹਣੇ ਹਨ ਸ਼ਹਿਰ ਤੂੰ ਚੰਗਾ ਹੈ ਸ਼ੇਰ ਤੇਰੇ ਸੋਹਣੇ ਹਨ ਸ਼ਾਇਰ ਤੂੰ ਚੰਗਾ ਹੀ ਪਿੱਛੇ ਇੱਕ ਦਿਨ ਮੈਂ ਕੋ ਸ਼ਰਮ ਆ ਕੇ ਆਖਿਆ ਇਸ ਤੁਸਾਂ ਵੀ ਲਾਹੌਰ ਹੋ ਮੈਂ ਵੀ ਲਾਹੌਰ ਹਾਂ ਪਿੱਛੇ ਇੱਕ ਦਿਨ ਮੈਂ ਕੋ ਸ਼ਰਮ ਆ ਕੇ ਆਖਿਆ ਇਸ ਤੁਸਾਂ ਵੀ ਲਾਹੌਰ ਹੋ ਮੈਂ ਵੀ ਲਾਹੌਰ ਹਾਂ ਮਸਲਾ ਨਾ ਹੋਵੇ ਤਾਂ ਕਈ ਵੇਲੇ ਮਿਲੂ ਹਾਂ ਪਹਿਲੇ ਮੈਂ ਕੋ ਡਰ ਤੂੰ ਇਵੇਂ ਉਧੜਕਾ ਹੈ ਲਾਜ਼ਾ ਖਾਨ ਫੋਨ ਤੇ ਮੈਂ ਬੋਲ ਵੀ ਨਹੀਂ ਸਕਿਆ ਜਿਵੇਂ ਹੁਣ ਨਹੀਂ ਵੀ ਬੋਲ ਸਕਿਆ ਲਾਜ਼ਾ ਖਾਨ ਫੋਨ ਤੇ ਮੈਂ ਬੋਲ ਵੀ ਨਹੀਂ ਸਕਿਆ ਉੱਚਾ ਜਿਹਾ ਪੁੱਛਿਆ ਹੈ ਚੁੱਪ ਕਰ ਗਏ ਹੋ ਉੱਚਾ ਜਿਹਾ ਪੁੱਛਿਆ ਹੈ ਚੁੱਪ ਕਰ ਗਏ ਹੋ ਮੈਂ ਆਖਿਆ ਨਾ ਜੀ ਤੁਸਾਂ ਗੱਲ ਕਰੋ ਨਾ ਖੇਲ ਕੇ ਲਾਇਆ ਹੈ ਮੈਂ ਕੁਝ ਪੁੱਛਿਆ ਹੈ ਮੈਂ ਪਿੱਛੇ ਆਖਿਆ ਚਾ ਚਲੋ ਠੀਕ ਹੈ ਆਖਿਆ ਇਸ ਕੱਲ੍ਹ ਪਿੱਛੇ ਪੀ ਸੀ ਵਿੱਚ ਮਿਲਸੂੰ ਕੱਲ੍ਹ 5 ਵਜੇ ਕੋਲੋਂ ਪਹਿਲੇ ਮੈਂ ਪਹੁੰਚਾ ਸਾਂ ਰਾਤ ਮੈਂ ਇਹ ਸਾਰੀ ਸੋਚਦਾ ਰਹਿ ਗਿਆ ਹਾਂ
ਪਤਾ ਨਹੀਂ ਪੀਸੀ ਕਿਹੜਾ ਮਹਿੰਗਾ ਹੋਟਲ ਹੋਵਣ, ਪਤਾ ਨਹੀਂ ਮੇਰੇ ਕੋਲੋਂ ਪੈਸੇ ਪੂਰੇ ਹੋਵਣ। ਕੱਲ੍ਹ ਜਿਹੜੇ ਗਿਆ ਮੈਂ ਜਹਾਨ ਨਵਾਂ ਡਿੱਠਾ ਹੈ, ਵੱਡੀ ਵੱਡੀ ਗੱਡੀਆਂ ਅਤੇ ਵੱਡੇ ਵੱਡੇ ਲੋਕ ਹਨ, ਬੰਦੇ ਆਦੇ ਹਨ ਕੋਈ 5 ਸਟਾਰ ਹੈ, ਬੰਦੇ ਆਦੇ ਹਨ ਕੋਈ 5 ਸਟਾਰ ਹੈ। ਫੋਨ 'ਤੇ ਮੈਂ ਦੱਸਿਆ ਮੈਂ ਪਹੁੰਚ ਗਿਆ ਹਾਂ, ਬਸ 2 ਮਿੰਟ 'ਚ ਮੈਂ ਪਹੁੰਚਾਉਂਦੀਆਂ। ਪਹੁੰਚੀਏ ਤਾਂ ਬਸ ਮੇਰਾ ਮੂੰਹ ਖੁੱਲ੍ਹਾ ਰਹਿ ਗਏ, ਪਹੁੰਚੀਏ ਤਾਂ ਬਸ ਮੇਰਾ ਮੂੰਹ ਖੁੱਲ੍ਹਾ ਰਹਿ ਗਏ। ਇਹ ਜਿਹੜੀ ਗੱਡੀ ਹੈ ਜਿਹਦੇ ਉੱਤੋਂ ਲੱਥੀ ਹੈ, ਅੱਲਾ ਦੇ ਕੋਈ ਰੰਗ ਹੱਸ, ਅੱਲਾ ਦੇ ਕੋਈ ਰੂਪ ਹੱਸ। ਇਹ ਜਿਹੜੀ ਗੱਡੀ ਹੈ ਜਿਹਦੇ ਉੱਤੋਂ ਲੱਥੀ ਹੈ, ਅੱਲਾ ਦੇ ਕੋਈ ਰੰਗ ਹੱਸ, ਅੱਲਾ ਦੇ ਕੋਈ ਰੂਪ ਹੱਸ। ਹੱਥ ਵਿੱਚ ਪਰਸ ਹੱਸ, ਮੁੱਖੜੇ 'ਤੇ ਲਿਟਾਂ ਹੱਸ, ਗੱਪ ਸ਼ੱਪ ਵਾਸਤੇ ਨਾਲ ਕੋਈ ਸਹੇਲੀ ਹੱਸ। ਜਿਹਲੇ ਮੈਂ ਕੋ ਡਿੱਠਾ ਹੈਸ ਖਿਲਣਾ ਤਾਂ ਦੂਰ ਕੋ ਚੁੱਪ ਲੱਗੀ ਗਈ ਹੈ। ਜਿਹਲੇ ਮੈਂ ਕੋ ਡਿੱਠਾ ਹੈਸ ਖਿਲਣਾ ਤਾਂ ਦੂਰ ਕੋ ਚੁੱਪ ਲੱਗੀ ਗਈ ਹੈ। ਨਾਲ ਵਾਲੀ ਕੁਰਸੀ 'ਤੇ ਬਹਿ ਵੀ ਨਹੀਂ ਸਕੀ ਉਹ। ਮੈਂ ਕਿ ਕਿਆ ਥੈ ਆਖਿਆ ਇਸ ਕੁਝ ਨਹੀਂ। ਵਹਿੰਦੇ ਵੇਲੇ ਹਾਂ ਮੈਂ ਕਿ ਕਿਆ ਥੈ ਆਖਿਆ ਇਸ ਕੁਝ ਨਹੀਂ। ਖੈਰ ਖਿਲਣਾ ਤਾਂ ਦੂਰ ਕੋ ਚੁੱਪ ਲੱਗੀ, ਜਿਹੜੇ ਵੇਲੇ ਮੈਂ ਕੋ ਡਿੱਠਾ ਹੈ ਖਿਲਣਾ ਤਾਂ ਦੂਰ ਕੋ ਚੁੱਪ ਲੱਗੀ ਗਈ ਹੈ। ਨਾਲ ਵਾਲੀ ਕੁਰਸੀ 'ਤੇ ਬਹਿ ਵੀ ਨਹੀਂ ਸਕੀ ਉਹ। ਮੈਂ ਕਿ ਕਿਆ ਥੈ ਆਖਿਆ ਇਸ ਕੁਝ ਨਹੀਂ। ਬਸ ਮੈਂ ਵਹਿੰਦੀਆਂ ਚਾਹ ਸ਼ਾਹ ਰਾਵਣ ਡੋ। ਵਹਿੰਦੇ ਵੇਲੇ ਨਾਲ ਦੀ ਸਹੇਲੀ ਕੋ ਵੀ ਆਖਿਆ ਹੈਸ ਹੈਵੇਂ ਅੜੀ ਦੇਖ ਹਾਂ ਅੱਲਾ ਸਿੰਘ ਦੀ ਵੰਡ ਕੋ, ਹੈਵੇਂ ਅੜੀ ਦੇਖ ਹਾਂ ਅੱਲਾ ਸਿੰਘ ਦੀ ਵੰਡ ਕੋ। ਕਿਹੋ ਜਿਹਾ ਬੰਦਾ ਹੈ ਕਿਹੋ ਸੋਹਣੇ ਸ਼ੇਰ। ਸ਼ੁਕਰੀਆ ਸੀ, ਮੁਹੱਬਤਾਂ, ਨਵਾਜ਼ਿਸ਼, ਜ਼ਰਾ ਨਵਾਜ਼ੀ, ਇਨਸ਼ਾ ਅੱਲਾ ਵੱਲ ਮਿਲਸੂ।